हेलो। हाँ जी, भैन रमनदीप कौर मरखाई बोल रहे ने? हाँ जी, हाँ जी वीर जी, सत सत श्रीकाल भैन जी। श्री हरप्रीत सिंह बखू बोल रहा वहां। अकाल जी, ठीक है वीर जी, सत हाँ, श्री सवेरे अकाल सवेरे तुहाडी कॉल आई सी, मैं क्या भी कुछ कहना चाहुंदे होवोगे शायद जी। हाँ जी, हाँ जी वीर जी, हाँ जी जी भैने। वीर जी, मैं यही कहना चाहती सी भी आ जेड़ी न्यूज़ आ रही है, मीडिया के उत्ते अग वांगू फैल रही है बिश्नोई की, जेड़ी जी कि उन्हों पंजाब लियांदा जा रहा, तो मैनू लगता है कितने ना कितने बहुत वड्डे विवाद नू जेड़ा बहड़ावा देने की गल की जा रही है, जी क्योंकि इहदियां जेड़ियां चीजा मैनू लगता भी इन्हां नू इन्नी जल्दी जनतक करना जेड़ा बहुत वड्डा कारण हो सकता है इहदे नाल, जी क्योंकि एक पासे साडा यूनिवर्सिटी का मसला जेड़ा वो इन्ना भखिया होया, हाँ किवें यूनिवर्सिटी जेड़े स्टूडेंट सी किवें उन्होंने डांगा भराइया गईया, पग्गां बेचारे दियां लत्त के गलां च पईयां, भैणां दियां चुन्नियां लै गईयां, जदों के कल विद्यार्थियों ने मंग रख ली भगवंत मान साहब अगे जी कि पहला तो उन्होंने चीजा की आण के माफी मंगो ना जो तुसी उत्थे कीता, जी क्योंकि भगवंत मान साहब उही है ना जिहड़ा आप जाके धरनिया दे विच बहिंदे हुंदे सी ते कहिंदे हुंदे सी वी इह सरकारां दी सब तो वड्डी नलायकी आ वी जदों लोक सड़कां ते आउंदे आ, जी सो और जदों उन्होंने उन्हां कहा सी भी वल्लों साडी सरकार आउण दे उपर तुहानूं धरने नहीं लाउणे पैणगे, तुहानूं धरने नहीं सड़कां ते नहीं लाउणे आउणा पैणगे, पवेगा। तां हाँ जी हां जी, सो इह गल मैनू लगदा मेरे आपदे मन नू इह चीज लगी कि कल विद्यार्थियों का बयान आया, अज चाके बिश्नोई नू जिहड़ा पंजाब गौरमेंट दे हवाले करन दी गल कीती गई उहनू जी लियाया जा रहा, रास्ते दे विच गड्डियां रोकना जा रही, इत्थे मैं मीडिया वाले भरावां नू भी हथ बन के बेनती करदी हां वी जी पंजाब दे बहुत आपां कह दईए नामवर गभरू आ जिहड़े वो इस दुनिया तो रुखसत हो चुके आ, हाँ सिर्फ साडियां घाटां करके साडी पब्लिक सिटी दे चक्कर दे विच, क्योंकि जिवें कि पिछले दिनी जिहड़ा हादसा होया सिद्धू मूसे वाले दे नाल, जी किते ना किते वो जिहड़ा सिक्योरिटी नू हाईलाइट कीता गया, जनता दे विच दस्या गया जिहड़े भी ओहदे दुश्मन सी ये परमात्मा गवाह भी कौन सी, हाँ। है दूजी ना। गल ये है भैन जी, आपां थोड़ी जी गल करदे हाँ। जे सिद्धू हाँ मूसेवाले जी, दी आपां गल करिए ना, जिहड़े हथियार लै के बड़े खतरनाक घातक हथियार लै के बैठे सी है ना, जी और पूरा तकाई बैठे सी मारना, चलो उन्होंने ने ते मन के चलो भी मारना ही मारना सी, नो जी डाउट, भावे जी सिक्योरिटी हाँ होंदी तां जी, भी, इन्हां भी हाँ जी, सिक्योरिटी वाले दो भी बेचारे मारे जांदे, या हाँ सिक्योरिटी जी, वाली दी जिहड़ी गोली है उह भी अगले पासे लग जांदी। बट घट्टो घट्ट ये है भी आपां इंज कह सकदे हां भी तका के पहलां ही बैठे सी, जदों सिक्योरिटी दे विच ढिल दित्ती गई ते उहनां नूं थोड़ी जी होर शह मिल गई, एक मौका मिल गया। उन्हां नू बहुत वड्डी शह हाँ, मिली है जी, और थोड़ी मीडिया नहीं दे विच मिली। हर गल तो बड़ा दब दब के प्रचारे गया, इहदी भी सिक्योरिटी हाँ जी, घटाती, इहदी भी घटाती, इहदी भी घटाती, जबकि हाँ वो जी, मामला जिहड़ा आ इक टैंपरेरी घटाई सी, उहनूं जनतक करन दी लोड़ की सी, सरकार सिर्फ इस करके काम कर रही सी हाँ जी, कि ये तो लोकां दे विच नॉर्मल साडी गल, वाह वाह हो जावे, हाँ जी ये तो नॉर्मल गल है वीर जी, वाह वाह सानू ने मां दा पुत सारे, मरवा के रखता। हाँ जी आपां सारयां नू इस चीज दा पता सी कि जदों घल्लू घारा दिवस आउंदा जी उदों सारयां दी इक बार जिहड़ी सिक्योरिटी आ उहदे विच कटौती कीती जांदी आ, जी क्योंकि जिहड़ी फोर्स आ उह श्री दरबार साहिब लाई जांदी, इह चीज पिछलियां सरकारां दे टाइम तों लै के देख लो, इह कोई एडा वड्डा इशू नहीं सी जिहनूं इन्हां ने चक के हाईलाइट करता, हाईलाइट करन दे नतीजे की भुगतने पए सानू, इक मां दी कुख उजड़ गई, इक मां दा जिहड़ा चप्पिआं नाल मिण मिण के पालिया पुत उह दुनिया तों रुखसत हो गया, जी तो अज भी मैनू लगदा, मैनू ये चीज लगदी, मैनू जनता दा नहीं पता पर मैनू लगदी है कि जैसा इस चीज नू मीडिया दे विच हाईलाइट किया जा रहा, जैसा ते रास्ते च गड्डियां रोकना जा रही, क्या कहे जा रहा कि रोटी खाण वास्ते, एक क्राइम की दुनिया दे विच पैर धर चुकिया बच्चा, जिहदी क्राइम की दुनिया दे विच एक नाम है, एक ब्रांड है, एक टाइटल है, उहनू तुसीं रास्ते च आउंदे आउंदे रोक के एक रोटी दा कह के, तुहानू नहीं पता किदा खतरनाक माहौल हो सकदा, कि ये पंजाब पुलिस नू नहीं पता जां पंजाब गवर्नमेंट नू नहीं नहीं, पता। तुहानूं किस चीज़ का खतरा लग रहा है भी पंजाब दे विच जिहड़े नौजवान ने भी खून बाला खा जाएगा सिद्धू मूसेवाले दी भी कत्ल तो बाद लारेंस बिश्नोई तुसी बारे, देख, ते माहौल होर किस्म दा भक सकदा, तुहाडे कहिण तों भाव की है? तुसी वीर जी एक चीज देखो, जदों किसानी अंदोलन आया सी आम घरां दे लोक उठ के, अच्छा दिल्ली दियां बरूहां ते बैठे सी मेन लीडर, तां
ਜਿਹੜੀਆਂ ਆਮ ਘਰਾਂ 'ਚ ਬੀਬੀਆਂ ਤੇ ਬੱਚੇ ਸੀ, ਚਾਹੇ ਉਹ ਅਕਾਲੀ ਲੀਡਰ ਪਿੰਡ 'ਚ ਆ ਜਾਂਦਾ ਸੀ, ਚਾਹੇ ਕਾਂਗਰਸੀ ਲੀਡਰ ਆ ਜਾਂਦਾ ਸੀ, ਕੋਈ ਵੀ ਆਉਂਦਾ ਸੀ ਤੇ ਉਹਦਾ ਘਰਾਓ ਕੀਤਾ ਜਾਂਦਾ ਸੀ, ਉਹਨੂੰ ਜਲੀਲ ਕੀਤਾ ਜਾਂਦਾ ਸੀ। ਕਿਵੇਂ? ਕਿਉਂਕਿ ਉਹ ਚੀਜ਼ ਮੀਡੀਆ ਦੁਆਰਾ ਹਾਈਲਾਈਟ ਕਰ ਦਿੱਤੀ ਜਾਂਦੀ ਸੀ, ਪਤਾ ਲੱਗ ਜਾਂਦਾ ਸੀ। ਮੈਂ ਇਹ ਚਾਹੁੰਦੀ ਹਾਂ ਵੀ ਜੇ ਬਿਸ਼ਨੋਈ ਨੂੰ ਲਿਆਂਦਾ ਗਿਆ ਸੀਗਾ, ਇਹਨੂੰ ਸੀਗਰਟ ਤਰੀਕੇ ਨਾਲ ਵੀ ਲੈ ਕੇ ਆਉਂਦੇ, ਜਿਹੜੇ ਉਹਦੇ ਫੋਲੋਅਰ ਆ ਸਿੱਧੂ ਮੂਸੇ ਵਾਲੇ ਦੀ, ਅਸੀਂ ਵੀ ਚਾਹੁੰਦੇ ਹਾਂ ਕਿ ਕਾਤਲ ਜਿਹੜੇ ਉਹ ਲੱਭੇ ਜਾਣ, ਕਿਉਂਕਿ ਕ੍ਰਾਈਮ ਦਿਨੋ ਦਿਨ ਵੱਧਦਾ ਜਾ ਰਿਹਾ। ਇੱਕ ਗੱਲ ਸਿੱਧੂ ਦੀ ਨੀ ਇਕੱਲੇ ਦੀ ਰਹਿ ਗਈ, ਗੱਲ ਅੱਜ ਅਨੇਕਾਂ ਪਈਆਂ ਨੇ। ਕੱਲ ਸ਼ਰੇਆਮ ਜੀਰੇ ਦੇ ਵਿੱਚ ਜਿਹੜੀਆਂ ਨੌਜਵਾਨ ਦੇ ਗੋਲੀਆਂ ਮਾਰ ਗਈਆਂ, ਹਾਂਜੀ, ਗੰਭੀਰ ਹਾਲਤ ਦੇ ਵਿੱਚ ਉਹ ਨੌਜਵਾਨ ਫਰੀਦਕੋਟ ਰੈਫਰ ਕੀਤਾ ਗਿਆ। ਇਹ ਤਾਂ ਇਹਨਾਂ ਜਦੋਂ ਗੋਲੀਆਂ ਦਾ ਸ਼ੁਰੂਆਤ ਹੋ ਗਈ ਨਾ, ਹੁਣ ਆਪਸੀ ਰੰਜਿਸ਼ਾਂ ਵੀ ਨਿਕਲਣ ਲੱਗ ਗਈਆਂ ਵੀ ਨਾ ਕਿਹਦਾ ਲੱਗਣਾ, ਕ੍ਰਾਈਮ ਦੀ ਦੁਨੀਆਂ ਦਾ। ਸੋ ਮੈਂ ਇਹ ਕਹਿੰਦੀ ਹਾਂ ਵੀ ਇਹ ਜਿਹੜੀ ਚੀਜ਼ ਹੋਣੀ ਚਾਹੀਦੀ ਸੀ, ਇਹ ਨਹੀਂ ਹੋਣੀ ਚਾਹੀਦੀ ਸੀ, ਕਿਉਂਕਿ ਇਹਦੇ ਨਾਲ ਜਿਹੜਾ ਪੰਜਾਬ ਦਾ ਮਾਹੌਲ ਆ, ਪੰਜਾਬ ਦਾ ਜਿਹੜਾ ਯੂਥ ਆ, ਉਹ ਜਿਹੜਾ ਕਿਤੇ ਇਹ ਨਾ ਹੋਵੇ ਭੜਕ ਜੇ, ਤੇ ਕਿਤੇ ਇਹ ਨਾ ਹੋਵੇ ਇੱਥੇ ਦੰਗੇ ਫਸਾਦ ਹੋਣ ਲੱਗ ਜਾਣ। ਉਹ ਭਾਵੇਂ ਪੁਲਿਸ ਦੀ ਗੋਲੀ ਨਾਲ ਕੋਈ ਮਰੇ ਤੇ ਭਾਵੇਂ ਕਿਸੇ ਗੈਂਗਸਟਰ ਦੀ ਗੋਲੀ ਨਾਲ ਮਰੇ ਜਾਂ ਆਮ ਲੋਕਾਂ ਦੇ ਗੋਲੀ ਨਾਲ ਮਰੇ, ਵੀ ਨੁਕਸਾਨ ਕਿਤੇ ਫਿਰ ਪੰਜਾਬ ਦਾ ਨਾ ਹੋ ਜੇ। ਹਾਂ, ਚਾਹੇ ਉਧਰੋਂ ਆ ਜਾਓ ਚਾਹੇ ਇਧਰੋਂ ਆ ਜਾਓ, ਧਰਤੀ ਦਾ ਪੰਜਾਬ ਦੀ ਜੇ ਖੂਨ ਡੁੱਲਣਾ। ਸੋ ਮੈਂ ਇਹੀ ਕਹਿੰਦੀ ਹਾਂ, ਮੈਂ ਇੱਥੇ ਤੁਹਾਡੇ ਨਾਲ ਗੱਲ ਕਰਕੇ ਮੈਂ ਤੁਹਾਨੂੰ ਵੀ ਕਹਿੰਦੀ ਹਾਂ ਕਿ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਵੀਰ ਜੀ ਬੇਨਤੀ ਕਰੋ ਵੀ ਸ਼ਾਂਤੀ ਬਣਾ ਕੇ ਰੱਖੋ ਜੀ, ਸ਼ਾਂਤੀ ਬਣਾਉਣ ਦੀ ਲੋੜ ਹੈ। ਫੋਲੋਅਰਸ ਬਹੁਤ ਜ਼ਿਆਦਾ ਨੇ ਪੂਰੇ ਵਿਸ਼ਵ ਦੇ ਵਿੱਚ ਨੇ, ਉਹ ਕਿਤੇ ਵੀ ਕੋਈ ਜਜ਼ਬਾਤੀ ਹੋ ਕੇ ਕਿਸੇ ਤਰੀਕੇ ਨਾਲ ਕੋਈ ਕਾਰਵਾਈ ਪਾ ਸਕਦਾ ਆ, ਵੀ ਇਹ ਚੀਜ਼ ਮੀਡੀਆ ਨੂੰ ਵੀ ਹਾਈਲਾਈਟ ਨਹੀਂ ਕਰਨੀ ਚਾਹੀਦੀ ਤੇ ਪ੍ਰਸ਼ਾਸਨ ਨੂੰ ਵੀ ਨਹੀਂ ਕਰਨੀ ਚਾਹੀਦੀ ਸੀ। ਮੈਨੂੰ ਇਹ ਚੀਜ਼ ਮੈਨੂੰ ਵੀ ਲੱਗਦੀ ਆ, ਮੈਨੂੰ ਲੱਗਦਾ ਵੀ ਜਿੰਨੇ ਵੀ ਲੋਕ ਆਪਣੇ ਦਿਲ ਤੇ ਦਿਮਾਗ ਤੋਂ ਸੋਚਦੇ ਆ, ਜਿਹੜੇ ਪਬਲਿਕ ਸਿਟੀ ਵਾਲੇ ਪਾਸੇ ਨਹੀਂ ਆ, ਜਿਹੜੇ ਇਨਸਾਨੀਅਤ ਵਾਲੇ ਪਾਸੇ ਆ, ਉਹ ਹਰ ਇੱਕ ਦਾ ਜਿਹੜਾ ਵਰਜ਼ਨ ਇਹੀ ਹੋਊਗਾ, ਹਰ ਇੱਕ ਦੀ ਜਿਹੜੀ ਆਵਾਜ਼ ਇਹੀ ਗੱਲ ਕਹੂਗੀ ਕਿ ਇਹਨਾਂ ਚੀਜ਼ਾਂ ਨੂੰ ਆ ਜਿਹੜਾ ਇੰਨੀ ਜਲਦੀ ਸੋਸ਼ਲਾਈਜ਼ ਨਹੀਂ ਸੀ ਕਰਨਾ ਚਾਹੀਦਾ। ਹਾਂਜੀ, ਤੁਹਾਨੂੰ ਕੀ ਲੱਗਦਾ ਪਿਆ ਆ ਵੀ ਇਹ ਮੁੱਦਾ ਇਸ ਕਰਕੇ ਜ਼ਿਆਦਾ ਉਛਾਲਿਆ ਜਾ ਰਿਹਾ ਵੀ ਯੂਨੀਵਰਸਿਟੀ ਵਾਲਾ ਮੁੱਦਾ ਜਿਹੜਾ ਉਹ ਠੰਡੇ ਬਸਤੇ ਪਾਇਆ ਜਾਵੇ? ਤੁਸੀਂ ਇਹ ਦੇਖੋ ਜੀ, ਜਦੋਂ ਕੱਲ ਸਟੂਡੈਂਟਾਂ ਵੱਲੋਂ ਇਹ ਗੱਲ, ਵਿਦਿਆਰਥੀਆਂ ਵੱਲੋਂ ਇਹ ਗੱਲ ਕੀਤੀ ਗਈ ਆ ਕਿ ਭਗਵੰਤ ਮਾਨ ਸਾਹਿਬ ਜੋ ਉੱਥੇ ਮੰਜਰ ਹੋਇਆ, ਜੋ ਡਾਂਗ ਵਰੀ ਆ, ਜੋ ਬੱਚਿਆਂ ਦੇ ਨਾਲ ਕੀਤਾ ਗਿਆ, ਪਹਿਲਾਂ ਵੀ ਮਾਫ਼ੀ ਮੰਗਣ, ਫਿਰ ਸਾਡੀ ਕਮੇਟੀ 'ਚ ਬਹਿ ਕੇ ਗੱਲ ਹੋ ਸਕਦੀ ਆ। ਕੱਲ ਉਹ ਬਿਆਨ ਆਉਂਦਾ, ਅੱਜ ਇਹ ਬਿਆਨ ਆ ਜਾਂਦਾ, ਕਿਤੇ ਨਾ ਕਿਤੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਵੀ ਕਿਸੇ ਜਗ੍ਹਾ ਤੇ ਸਰਕਾਰ, ਇਕੱਲੀ ਆਮ ਆਦਮੀ ਪਾਰਟੀ ਦੀ ਆਪਾਂ ਗੱਲ ਨਹੀਂ ਕਰਦੇ, ਪਿਛਲੀਆਂ ਸਰਕਾਰਾਂ ਦੀ ਵੀ ਕਰਦੇ ਆ ਜੀ, ਕੋਈ ਵੀ ਮੌਜੂਦਾ ਸਰਕਾਰ ਆ ਨਾ ਜਿਹੜੀ, ਜਦੋਂ ਉਹਨੂੰ ਪਤਾ ਲੱਗਦਾ ਵੀ ਆਹ ਮਸਲਾ ਸਾਡੇ ਤੇ ਹਾਵੀ ਹੋ ਰਿਹਾ, ਸਾਡੇ ਤੇ ਭਾਰੂ ਪੈ ਰਿਹਾ, ਉਹ ਮਸਲੇ ਨੂੰ ਦਬਾਉਣ ਦੇ ਲਈ ਇੱਕ ਨਵੀਂ ਚਿੰਗਿਆੜੀ ਸੈੱਟ ਦਿੱਤੀ ਜਾਂਦੀ ਆ। ਕਿਉਂ? ਲੋਕਾਂ ਦਾ ਜਿਹੜਾ ਧਿਆਨ ਆ ਉਧਰਲੇ ਪਾਸੋਂ ਹਟਾ ਕੇ ਦੂਜੇ ਪਾਸੇ ਲਾ ਦਿੱਤਾ ਜਾਂਦਾ। ਆਹੀ ਹੋਇਆ, ਬਿਸ਼ਨੋਈ ਆ ਰਿਹਾ, ਹੁਣ ਸਾਰਿਆਂ ਦਾ ਯੂਨੀਵਰਸਿਟੀ ਵਾਲੇ ਪਾਸੇ ਤੋਂ ਧਿਆਨ ਹਟ ਗਿਆ, ਸਾਰੇ ਲੋਕ ਹੁਣ ਚੈਨਲਾਂ ਤੇ ਬੈਠੇ ਇਹੀ ਚੀਜ਼ ਦੇਖ ਰਹੇ ਆ, ਪਤਾ ਨਹੀਂ ਕੀ ਹੋਊਗਾ। ਕਿਉਂ ਖੜਿਆ ਔਰ ਬ੍ਰੇਕਿੰਗ ਨਿਊਜ਼ ਬਣਾਈ ਜਾ ਰਹੀ ਹੈ ਵੀ ਲਾਰੈਂਸ ਬਿਸ਼ਨੋਈ ਦਾ, ਬਿਸ਼ਨੋਈ ਦਾ ਕਾਫਲਾ ਕਿਉਂ ਰਸਤੇ ਦੇ ਵਿੱਚ ਰੁਕਿਆ, ਕਿੰਨੀ ਦੇਰ ਲਈ ਰੁਕਿਆ, ਇਹ ਕਿਸੇ ਵੱਲੋਂ ਵਾਇਲਡਿੰਗ, ਹਾਂਜੀ, ਕਿਸੇ ਵੱਲੋਂ ਵਾਇਲਡਿੰਗ ਇਹ ਵਰਤੀ ਜਾ ਰਹੀ ਹੈ ਵੀ ਸਰਕਾਰ ਦਾ ਜਵਾਈ ਆ ਰਿਹਾ, ਕਿਸੇ ਵੱਲੋਂ ਕੁਛ, ਕਿਸੇ ਵੱਲੋਂ ਕੁਛ, ਮਤਲਬ ਕਿ ਕਹਿਣ ਦਾ ਭਾਵ ਆ ਇਹ ਚੀਜ਼ਾਂ ਜਿਹੜੇ ਭੜਕਾਊ ਜਿਹੜੇ ਬਿਆਨਬਾਜ਼ੀਆਂ, ਇਹਦੇ ਨਾਲ ਨੁਕਸਾਨ ਕਿਹਦਾ ਹੋਊਗਾ, ਸਾਡੇ ਪੰਜਾਬ ਦੇ ਯੂਥ ਦਾ ਨੁਕਸਾਨ ਆ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਕਿਉਂ ਨਹੀਂ ਸਰਕਾਰ ਪਹਿਲ ਕਦਮੀ ਕਰਦੀ, ਕਿਉਂ ਨਹੀਂ ਸਰਕਾਰ ਇਹ ਗੱਲ ਕਹਿੰਦੀ ਵੀ ਜਿਹੜੇ ਕ੍ਰਾਈਮ ਦੀ ਦੁਨੀਆਂ ਦੇ ਵਿੱਚ ਗਏ, ਚਲੋ ਮੰਨ ਲਓ ਪਿਛਲੀਆਂ ਸਰਕਾਰਾਂ ਤਾਂ ਆਪਾਂ ਕਹਿ ਦਈਏ ਨਲਾਇਕ ਸੀ, ਨਹੀਂ ਪਤਾ ਸੀ ਉਹਨਾਂ ਨੇ ਕ੍ਰਾਈਮ ਦੀ ਦੁਨੀਆਂ ਵੱਲ। ਅੱਛਾ, ਆਮ ਆਦਮੀ ਪਾਰਟੀ ਅਸੀਂ ਆਮ ਲੋਕਾਂ ਨੇ ਕਿਉਂ ਲਿਆਂਦੀ ਸੀ? ਕਿਉਂਕਿ ਸਾਨੂੰ ਇਹ ਸੀ ਇਹ ਆਮ ਬਣ ਕੇ ਆਮ ਲੋਕਾਂ ਦੀ ਸਪੋਰਟ ਕਰੂਗੀ, ਆਮ ਬਣ ਕੇ ਆਮ ਲੋਕਾਂ ਲਈ ਸੋਚੂਗੀ। ਪਰ ਜੇ ਗੱਲ ਅੱਜ ਵੇਖੀ, ਲੋੜ ਤਾਂ ਇਹ ਸੀ ਜਿਹੜੇ ਬੱਚੇ ਸਾਡੀ ਕ੍ਰਾਈਮ ਦੀ ਦੁਨੀਆਂ ਵੱਲ ਚਲੇ ਗਏ ਆ ਨਾ, ਉਹਨਾਂ ਨੂੰ ਕੌਂਸਲਿੰਗ ਦੁਆਰਾ ਵਾਪਸ ਲਿਆਂਦਾ ਜਾਂਦਾ, ਉਹਨਾਂ ਨੂੰ ਇੱਕ ਚੰਗੇ ਇਨਸਾਨ ਬਣਾਇਆ ਜਾਂਦਾ, ਤੇ ਇੱਕ ਉਹਨਾਂ ਦਾ ਜਿਹੜਾ ਨਾ ਜਿਵੇਂ ਕਹਿੰਦੇ ਇੱਕ ਜਥੇਬੰਦੀਕ ਢਾਂਚਾ ਉਹਨਾਂ ਦਾ ਸਮਾਜ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਵੀ ਕਿ ਜਿਹੜਾ ਬੰਦਾ ਕ੍ਰਾਈਮ ਦੀ ਦੁਨੀਆਂ 'ਚ ਜਾ ਵੜਿਆ ਉਹ ਮੁੜ ਵੀ ਸਕਦਾ, ਉਹਨਾਂ ਲਈ ਕੋਈ ਕੰਡੀਸ਼ਨਾਂ ਰੱਖੀਆਂ ਜਾਂਦੀਆਂ। ਪਰ ਨਹੀਂ, ਇੱਥੇ ਅਸੀਂ ਕ੍ਰਾਈਮ ਦੇ ਵਿੱਚ
ਘਟਾਉਤੀ ਦੀ ਬਜਾਏ ਵਡਾਉਤੀ ਕਰ ਰਹੇ ਆ ਜੀ ਕਿਉਂ ਬਿਲਕੁਲ ਉਸ ਜੀ ਹਾਂਜੀ ਭੈਣ ਜੀ ਬਹੁਤ ਸੋਹਣੇ ਢੰਗ ਦੇ ਵਿੱਚ ਤੁਸੀਂ ਜਾਣਕਾਰੀਆਂ ਦਿੱਤੀਆਂ ਨੇ। ਮੈਂ ਚਾਹਾਂਗਾ ਵੀ ਤੁਹਾਡੀ ਇਹ ਆਵਾਜ਼ ਹੈ ਅਸੀਂ ਆਪਣੇ ਮਾਧਿਅਮ ਦੇ ਰਾਹੀਂ ਦੁਨੀਆ ਤੱਕ ਲੈ ਕੇ ਜਾਈਏ, ਕਿਉਂਕਿ ਜੋ ਹਾਂਜੀ ਤੁਸੀਂ ਕਹਿਣਾ ਚਾਹੁੰਦੇ ਹੋ ਕਰੀਬ 10 ਮਿੰਟ ਵਿੱਚ ਤੁਸੀਂ ਕਹਿ ਚੁੱਕੇ ਹੋ ਵੀ ਹਾਂਜੀ ਸਿੱਧੂ ਹਾਂਜੀ ਮੂਸੇ ਵਾਲੇ ਮਸਲੇ ਦੇ ਵਿੱਚ ਵੀ ਪਹਿਲਾਂ ਸਾਰਾ ਕੁਝ ਜਨਤਕ ਕਰ ਦੇਣਾ, ਕਿਤੇ ਨਾ ਕਿਤੇ ਮਾਂ ਦਾ ਪੁੱਤ ਦੁਨੀਆ ਤੋਂ ਚਲਾ ਗਿਆ, ਹੁਣ ਲਾਰੈਂਸ ਹਾਂਜੀ ਬਿਸ਼ਨੋਈ ਹਾਂਜੀ ਵਾਲਾ ਮਾਮਲਾ ਜਿਹੜਾ ਆ ਇਹਨੂੰ ਬਾਰ ਬਾਰ ਜਨਤਕ ਕਰਨਾ, ਕਿਉਂਕਿ ਜਿਹੜੇ ਹਾਂਜੀ ਸਿੱਧੂ ਮੂਸੇ ਹਾਂਜੀ ਵਾਲੇ ਦੇ ਫਾਲੋਅਰਸ ਨੇ ਉਹ ਕਿਤੇ ਨਾ ਕਿਤੇ ਭੜਕ ਸਕਦੇ ਨੇ, ਸੜਕਾਂ ਤੇ ਆ ਸਕਦੇ ਨੇ ਤੇ ਕੋਈ ਹਾਂਜੀ ਨਵਾਂ ਦੰਗੇ ਨੂੰ ਜਨਮ ਹੋ ਸਕਦਾ। ਇਸ ਕਰਕੇ ਤੁਹਾਡੇ ਕਹਿਣ ਤੋਂ ਹਾਂਜੀ ਭਾਵ ਹੈ ਵੀ ਚੀਜ਼ ਜਨਤਕ ਨਹੀਂ ਹੋਣੀ ਚਾਹੀਦੀ, ਪਰ ਦੋਸ਼ੀਆਂ ਨੂੰ ਹਾਂਜੀ ਸਜ਼ਾਵਾਂ ਜ਼ਰੂਰ ਮਿਲਣੀਆਂ ਚਾਹੀਦੀਆਂ ਨੇ। ਹਾਂਜੀ ਹਾਂਜੀ ਜੀ ਭੈਣ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ, ਜਲਦੀ ਤੁਹਾਡੇ ਨਾਲ ਫਿਰ ਕਿਸੇ ਮੁੱਦੇ ਤੇ ਗੱਲਬਾਤ ਕਰਾਂਗੇ। ਜੀ ਭੈਣ ਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।